ਕਿ ਤੁਸੀਂ ਇੰਗਲਿਸ਼ ਸਮਝ ਤਾਂ ਲੈਂਦੇ ਹੋ, ਪਰ ਬੋਲਣ ਲੱਗੇ ਇੰਗਲਿਸ਼ ਮੂੰਹ ਦੇ ਵਿੱਚੋਂ ਨਿਕਲਦੀ ਨਹੀਂ। ਡਰ ਲੱਗਦਾ ਹੈ ਵੀ ਕਿਤੇ ਸੈਂਟੈਂਸ ਗਲਤ ਨਾ ਬੋਲਦਾ, ਹੈਜ਼ੀਟੇਸ਼ਨ ਹੁੰਦੀ ਹੈ, ਕੌਨਫੀਡੈਂਸ ਨਹੀਂ ਆਉਂਦਾ। ਤਾਂ ਇੰਗਲਿਸ਼ ਨੂੰ ਸਿੰਪਲ ਤੇ ਵਧੀਆ ਤਰੀਕੇ ਨਾਲ ਬੋਲਣ ਦਾ ਇੱਕੋ ਇੱਕ ਤਰੀਕਾ ਹੈ, ਉਹ ਹੈ ਜ਼ਿਆਦਾ ਤੋਂ ਜ਼ਿਆਦਾ ਬੋਲਣਾ, ਸੁਣ ਕੇ ਤੇ ਪ੍ਰੈਕਟਿਸ ਕਰਨਾ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ 100 ਸੈਂਟੈਂਸਿਸ ਤੁਹਾਨੂੰ ਹਰ ਰੋਜ਼ ਜਿਹੜੇ ਬੋਲੇ ਜਾਂਦੇ ਨੇ ਉਹ ਤੁਹਾਨੂੰ ਮੈਂ ਸਿਖਾਊਂਗਾ। ਇੱਕ ਵਾਰ ਮੈਂ ਬੋਲੂੰਗਾ ਪੰਜਾਬੀ ਦੇ ਵਿੱਚ, 2 ਵਾਰ ਬੋਲੂੰਗਾ ਮੈਂ ਇੰਗਲਿਸ਼ ਦੇ ਵਿੱਚ। ਪਹਿਲੀ ਵਾਰ ਤੁਸੀਂ ਇੰਗਲਿਸ਼ ਦੇ ਵਿੱਚ ਸੁਣ ਕੇ, ਦੂਜੀ ਵਾਰ ਤੁਸੀਂ ਮੇਰੇ ਨਾਲ ਪ੍ਰੈਕਟਿਸ ਕਰਨੀ। ਇਹ ਬਹੁਤ ਸਿੰਪਲ ਤੇ ਬਹੁਤ ਜ਼ਿਆਦਾ ਇਫੈਕਟਿਵ ਤਰੀਕਾ ਹੈ ਸਪੋਕਨ ਇੰਗਲਿਸ਼ ਨੂੰ ਇੰਪਰੂਵ ਕਰਨ ਦਾ। ਇਹ ਅੱਜ ਦੀ ਕਲਾਸ ਨੰਬਰ 1। ਇਸ ਤੋਂ ਬਾਅਦ ਹੋਰ ਵੀ ਕਲਾਸਿਸ ਮੈਂ ਲੈ ਕੇ ਆਊਂਗਾ। ਅਗਰ ਤੁਹਾਨੂੰ ਇਹ ਵੀਡੀਓ ਮੇਰੀ ਵਧੀਆ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਆਰ ਯੂ ਰੈਡੀ? ਲੈਟਸ ਬਿਗਿਨ। ਮੈਂ ਭੁੱਲ ਗਿਆ। I forgot. I forgot. ਕੋਈ ਗੱਲ ਨਹੀਂ। Never mind. Never mind. ਮੈਨੂੰ ਸ਼ੱਕ ਹੈ। I doubt it. I doubt it. ਤੁਸੀਂ ਕੀ ਕਿਹਾ? What did you say? What did you say? ਮੈਨੂੰ ਨਹੀਂ ਪਤਾ। I don't know. I don't know. ਚੱਲ ਵੇਖੀਏ। Let's see. Let's see. ਮੈਨੂੰ ਪਤਾ ਸੀ। I knew it. I knew it. ਕੀ ਹੋਇਆ? What happened? What happened? ਕਿਸ ਨੇ ਦੱਸਿਆ? Who told you? Who told you? ਥੋੜਾ ਜਿਹਾ। A little bit. A little bit. ਮੈਨੂੰ ਸਮਝ ਨਹੀਂ ਆਈ। I didn't understand. I didn't understand. ਮੈਂ ਸੋਚਾਂਗਾ। I will think about it. I will think about it. ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਆਪਣੀਆਂ ਨੈਕਸਟ ਕਲਾਸਿਸ ਲਈ। ਮੈਨੂੰ ਯਾਦ ਹੈ। I remember. I remember. ਪੱਕਾ ਨਹੀਂ ਕਹਿ ਸਕਦਾ। Not sure. Not sure. ਮੈਨੂੰ ਨਹੀਂ ਲੱਗਦਾ। I don't think so. I don't think so. ਮੇਰੇ ਨਾਲ ਆ। Come with me. Come with me. ਮੇਰੇ ਪਿੱਛੇ ਆ। Follow me. Follow me. ਰੱਬ ਰਾਖਾ। God bless you. God bless you. ਮੈਂ ਵੀ। Me too. Me too. ਪੱਕਾ? Are you sure? Are you sure? ਮੈਨੂੰ ਵਿਸ਼ਵਾਸ ਨਹੀਂ। I don't believe it. I don't believe it. ਸ਼ਾਬਾਸ਼। Well done. Well done. ਫਿਕਰ ਨਾ ਕਰੋ। Don't worry. Don't worry. ਇੱਕ ਮਿੰਟ ਰੁਕੋ। Wait a minute. Wait a minute. ਜਲਦੀ ਕਰ। Hurry up. Hurry up. ਮੈਨੂੰ ਮਦਦ ਚਾਹੀਦੀ ਹੈ। I need help. I need help. ਸਪੋਕਨ ਇੰਗਲਿਸ਼ ਨੂੰ ਇੰਪਰੂਵ ਕਰਕੇ ਤੁਸੀਂ ਵੀ ਬਣਨਾ ਹੈ ਕੌਨਫੀਡੈਂਟ ਇੰਗਲਿਸ਼ ਸਪੀਕਰ। Then join my ESL Mastery Spoken English course. Download the application Arun IELTS classes. The link is in the description. ਮੈਨੂੰ ਨਹੀਂ ਯਾਦ। I don't remember. I don't remember. ਤੁਸੀਂ ਸਹੀ ਹੋ। You are right. You are right. ਠਹਿਰ ਜਾਓ। Hold on. Hold on. ਵਧੀਆ ਵਿਚਾਰ ਹੈ। Good idea. Good idea. ਇਹ ਕੀ ਹੈ? What's this? What's this? ਉਹ ਕੀ ਹੈ?
What's that? What's that? किस ਲਈ? For what? For what? किस ਨਾਲ? With whom? With whom? ਕਿੱਥੇ ਸੀ ਤੂੰ? Where were you? Where were you? ਹੁਣ ਕੀ ਕਰੀਏ? What to do now? What to do now? ਤੈਨੂੰ ਪਤਾ ਹੈ? Do you know? Do you know? ਕਈ ਵਾਰੀ. Sometimes. Sometimes. ਹਰ ਰੋਜ਼. Every day. Every day. ਲਾਈਟ ਚਾਲੂ ਕਰੋ. Turn on the light. Turn on the light. ਲਾਈਟ ਬੰਦ ਕਰੋ. Turn off the light. Turn off the light. ਮੈਂ ਸੱਚ ਬੋਲ ਰਿਹਾ ਹਾਂ. I'm telling the truth. I'm telling the truth. ਮੇਰੀ ਗੱਲ ਸੁਣੋ. Listen to me. Listen to me. ਉਹ ਕੌਣ ਹੈ? Who is he? Who is he? ਉਹ ਕੌਣ ਹੈ? Who is she? Who is she? ਮੈਂ ਝੂਠ ਨਹੀਂ ਬੋਲਿਆ. I didn't lie. I didn't lie. ਮੈਂ ਕੀ ਲੈਣਾ? What should I take? What should I take? ਮੇਰੇ ਤੋਂ ਨਹੀਂ ਹੋਣਾ. I can't do it. I can't do it. ਤੈਨੂੰ ਫੋਨ ਕੀਤਾ ਸੀ. I called you. I called you. ਫਿਰ ਮਿਲਦੇ ਹਾਂ. See you later. See you later.